अलाबाग जेडे भाई फौत होया उन्होंने जन्नत च आला मुकाम देवे। आमीन सुम्मा आमीन। बिस्मिल्लाह रहमान रहीम। अस्सलाम वालेकुम सारे भैन भाइयों, अलाबाग खुश रखे, आबाद रखे। चैनल सब्सक्राइब नहीं किया इनू कर लियो, ताकि हर वीडियो बर वक्त न मिल सके। अच्छा जी, 4:30 का टाइम हो गया वा, तो मैं ना सिर मेहंदी लाई सी, तो अली चले गए अम्मा जी नाल। मैं अज नाल नहीं गई जी, अम्मा जी ने फोन करता मेरा बहाने ना कि चाय बनानी है, गुड़ वाली चाय पीनी है, तो गुड़ लैके आ। मैं हूँ थैले थोड़ा गुड़ मंगाया से ना 2 किलो, कि पता नहीं रंग कर ज़्यादा ना हो जिस तरह भी है, तो फिर थोड़ा मंगाया से रोजिया तो पहले थोड़ा मैं रख लिया वा। 3-4 पेसियां बाजोले लैके जा रही हूँ, तो नहाती हाँ मेहंदी से इन्हें लगाई सी, अच्छे खासे वाल जो ना नरम हो गए, और कलर की जरूरत नहीं है क्योंकि मेरे वाल जो ना बिल्कुल मतलब ब्लैक आ, बिल्कुल काले शाह। फर्श तो खेटी हाँ छोटे घर का, लेकिन फिर इधर थ्रैशर की आवाज़ मेरी वीडियो भैन भाई आ रही होनी है, तो नाले झोला लैके जा रही हूँ। कल दे टमाटर तोड़ के रख के आए हैं, कल भी नहीं लैके आए, अली सुबह चक्कर लाया, सुबह भी नहीं लैके आए, तो मैंने हूँ कहना झोला लैके आओ, तो नाले गुड़ लैके आओ। मैं कहा मैं हाले नहीं आना, मैंने तकरीबन कोई 1.5 घंटा हो गया फोन किए, मैं कहा मैं नहा के फिर आऊँगी, फिर नहीं मेहंदी लगी है, क्योंकि 4 सवेरे त्रैशना लगी है, मैं तो अच्छा नहीं लगता सिर तेरे दुपट्टा सही ना हो, तो फिर मैं ना हूँ जा रही हूँ उधर लग गया। एहतियात बड़ी अच्छी है, मौसम आई बड़ा ठंडा माशाल्लाह, अल्लाह का शुक्र। हम साए भी कहीं कट्ठी कर देंगे, तो पिड़ लगा एक खली लगी है, आए भी कट्ठिया कर लेंगे। बाजरे फिर अज नहर का पानी लगा वा, साड़ी वारी भी इधर भाजी असलम वाली लगी है नहर की, असी अगली बारी ला लाँगे, ठीक हो गया, क्योंकि बाग में फिर पीछे की जरूरत होनी है ना, तो कभी असी भाजी उन्होंने ला ली दी भाजी होनी, फिर एक बार साड़ी ला लेंगे, क्योंकि कट्ठा जितों पानी हो फिर भर जाना चाहिए वा, खालियाँ कड़िया जानगियां ना हल फिर के, तो फिर अनार डूब मारी पैन रही है, मसला बन दिया अनार नू, मौसम बड़ा ठंडा नहीं था इस टाइम, बाहर मुंह नहीं कड़िया जाता, बहुत ठंडा मौसम माशाल्लाह। बार बार मैं कॉल कर दसो, मैं कोई हवाई जहाज से थोड़ी बह के जाना, मैं क्या हौसला करो थोड़ी होंगी है, ताले ला दिया सारिया चीज़ा कट्ठिया कर दिया, पता नहीं भी मर्दा की होंगे मसला, इंज काली चुक लेंगे कि जाना हो सही, तो भाई फिर मैं नहीं हली मेरे भरा भी छेती करो छेती करो, हूँ कल भाई फ्याद ने इन्नी काली पाई सी अम्मी जी, जेडे कपड़े मतलब सिलाई नाप से कपड़िया का बच्चिया का वो लिया, जो सूट से उत्थे छटे इन्नी काली पाते हैं, तो इवें हूँ इन्होंने भी डंडोरी चकी आ जा मैं तुरी हूँ हाँ। कबूतर एक कवा दो कबूतर दाने चुगन दे भी जा रहे हैं, है भी खेत भरे गए थे भाजी होना, शायद कोई पट्ठे वगैरह बीजने होने, सारी भरी गई है सारी भरी गई, अल्लाह का शुक्र रोनी की होनी है मूंगी की, भाजी गमन ने भी की सट्टा मार के वट्टा कड़िया गई वा, भाजी होना पर भी जा रहे हैं इस टाइम, असं सारे जी कट्ठे होने होने अली अज पहले आ गए, मैं कहा ना आ जाओ कट्ठे जावे, कहते नहीं, मैं मैं ना सिर मेहंदी लाई है, मैं नहा के फिर आनी तो चलो हूँ मैं भी आ गई अम्मा जी के घर, ऐ धड़ा लिंबिया गई ऐ, देखो मैं तुम कैमरा अपने भैन भरावों ने जूम करके दिखाई हूँ, एक मिनट थोड़ी अगे गेट के चल जाना, टमाटर पक पाके पक पाके अली ने कहेंगे तुम तोड़ो, अली ने भी एलर्जी मैं ही तोड़ लूँ गरीब, फिर भी परेशानी क्यों नहीं बननी है, ऐ देखो कल भाई अखबार लै गया परात पूरी तोड़ी है, ये भी तोड़ लेने नहीं तो गल जाते एक ए वाली धड़ की शेप आ, एक ए वाली ए गोल और ए चौड़ा सा, मैनू ए वाली धड़ ज़्यादा पसंद आती शेप बनी हुई धड़ की, और दोनों ने बरो बराबर हमसाया ने बनाई वा इस तरह दिया तिखियां, भी टमाटर तोड़ने पैने सारी वट्टा कड़िया गई खेतों से, चले ग्रुप नहीं होया अली ने चाय पीती है, भाजी मनवर ने भी टमाटर लेके जाने, मैं जो पक्के पक्के तोड़ दवा जो फिर ज़्यादा पक्न लग पे, तो बाजी ने जोड़ा ना अपना तोड़न लग पैना वा, तो तोड़ के जोड़ा ना भाजी मनवर ने देता,
ਜੋ ਕਿ ਫਿਰ ਸਾਰਾ ਤਰੈਸ਼ਲਾਂ ਦਾ ਘੱਟਾ ਨਾ, ਮੈਂ ਤਾਂ ਸ਼ੁਕਰ ਅਲਹਮਦੁਲਿਲਾ ਨਿੱਕੀ ਟਮਾਟਰ ਹੀ ਭਾਈ ਦੇ ਲਾਵਰ ਨਾਲ ਗੱਲ ਕਰ ਰਹੇ ਆ, ਸਾਰੇ ਗੱਪ ਸ਼ੱਪ ਹੋ ਰਹੀ ਹੈ। ਭਾਅ ਜੀ ਮਨਵਰ ਵੀ ਆਏ ਆ, ਔਰ ਭਾਅ ਜੀ ਅਸਲਮ ਨਹੀਂ ਆ ਸਕੇ, ਭਾਈ ਅਸਲਮ ਨਹੀਂ ਆਉਣਾ ਸੀ ਮਜਬੂਰਨ ਇੱਕ ਨਾ ਪਰੇਸ਼ਾਨੀ, ਉਹ ਵੀ ਬਹੁਤ ਬੜੀ ਪਰੇਸ਼ਾਨੀ, ਭਾਬੀ ਦੀ ਭਤੀਜੀ ਆ, ਸਕੀ ਭਤੀਜੀ। ਅਗਲੇ ਦਿਨ ਵੀਡੀਓ ਦੇ ਵਿੱਚ ਭਾਈ ਭਾਬੀ ਨੂੰ ਈਦ ਦੇਣ ਆਏ ਸੀ ਜਿਹੜੇ ਭਾਈ, ਉਹਨਾਂ ਦੀ ਜਿਹੜੀ ਸਿਸਟਰ ਆ ਨਾ, ਇਹ ਮੈਨੂੰ ਖਰਾਬ ਲੱਗ ਰਿਹਾ ਵਾ, ਉਹਨਾਂ ਦਾ ਘਰਵਾਲਾ ਫੌਤ ਹੋ ਗਿਆ ਵਾ, ਕੁਛ ਸਾਲ ਡੇਢ ਜਾਂ ਦੋ ਸਾਲ ਹੋਏ ਆ ਸ਼ਾਦੀ ਨੂੰ। ਗੁਰਦਿਆਂ ਦਾ ਮਸਲਾ ਸੀ, ਵਾਸ਼ ਕਰਵਾਏ ਕੱਲ੍ਹ, ਅਤੇ ਉਹ ਅੱਜ ਫੌਤ ਹੋ ਗਏ ਆ। ਅੱਲਾ ਪਾਕ ਉਹਨਾਂ ਜੰਨਤ ਵਾਲਾ ਟਿਕਾਣਾ ਦੇਵੇ, ਵੀ ਬਿਲਕੁਲ ਜਵਾਨ ਜਹਾਨ ਸੀ ਜਿਹੜਾ ਵੀਰ ਫੌਤ ਹੋਇਆ ਵਾ, ਵੀ ਬਹੁਤ ਸਦਮੇ ਦੀ ਖਬਰ ਪਤਾ ਲੱਗੀ ਆ, ਕੋਈ ਸ਼ੈ ਜਿਹੜਾ ਨਾ ਨਹੀਂ ਲੱਗਦੀ ਚੰਗੀ। ਅੱਲਾ ਪਾਕ ਜੀ ਸਭ ਨੇ ਉੱਥੇ ਜਾਣਾ, ਸਾਹ ਦਾ ਕੋਈ ਪਤਾ ਨਹੀਂ ਹੈ ਹੁਣ ਆਇਆ ਮੁੜ ਕੇ ਆਉਣਾ ਵੀ ਕਿ ਨਹੀਂ ਆਉਣਾ, ਬੰਦਾ ਸੋਚਦਾ ਕੁਛ ਆ ਹੁੰਦਾ ਕੁਛ ਆ। ਅਤੇ ਭਾਬੀ ਔਰ ਭਾਈ ਚੱਲੇ ਆ ਧਾਰ ਕੱਢਣ ਦੇ, ਅਸੀਂ ਕੱਢ ਕੇ ਫੌਤ ਕੀਤੇ। ਇਹ ਵੀ ਮੈਨੂੰ ਨਾ ਕਾਣਾ ਹੀ ਲੱਗ ਰਿਹਾ, ਕਿਉਂਕਿ ਕਾਣਾ ਜਿਹੜਾ ਨਾ ਸਿੱਟੀ ਜਗ੍ਹਾ ਤੋੜ ਕੇ ਦੂਸਰੇ ਟਮਾਟਰ ਨਾਲ ਜਿਹੜੇ ਨਾਲ ਖਰਾਬ ਨਾ ਹੋਣ। ਇਹ ਦੇਖੋ ਇਸ ਤਰ੍ਹਾਂ ਦੇ ਜਿਹੜੇ ਕੱਲ੍ਹ ਤੋੜ ਕੇ ਰੱਖ ਕੇ ਗਏ ਸੀ ਨਾ, ਇਹ ਨਾਲ ਹੀ ਪੱਕ ਜਾਂਦੇ ਆ। ਭਾਅ ਜੀ ਮੈਂ ਉਹਨੂੰ ਤੋੜ ਦਿੰਦੀ ਹਾਂ ਨਾ, ਮੈਂ ਕਿਹਾ ਚਲੋ ਜੀ ਗੱਪ ਸ਼ੱਪ ਕਰਨ ਦੇ ਕਰ ਲਓ, ਮੈਂ ਤੋੜ ਲਿਆ ਵਾਂ। ਅਲੀ ਨੂੰ ਵੀ ਨਹੀਂ ਮੈਂ ਤੋੜਨ ਦਿੰਦੀ, ਕਿਉਂਕਿ ਅਲੀ ਨੂੰ ਵੀ ਐਲਰਜੀ ਆ। ਅੱਛਾ ਜੀ ਗੁੱਡੂ ਇੱਧਰ ਦੀ ਆਏ ਆ, ਉਹ ਰਾਸਤੇ ਜਾ ਰਹੇ ਆ। ਭਾਅ ਜੀ ਗੰਦਾ ਜਿਹਾ ਤੇਰਾ ਕਾਕਾ ਪਾਰੀਆਂ ਕਰੀ ਜਾਂਦੀਆਂ, ਪੱਪਾ ਵੀ ਸਾਡੇ ਘਰ ਹੀ ਆਇਆ ਤੇਰਾ। ਟਮਾਟਰ ਅਸੀਂ ਤੋੜ ਕੇ ਹਟੇ ਥਵਾਲੇ ਮਿਰਚਾਂ ਤੋੜ ਦੋ ਭਾਅ ਜੀ, ਭਾਅ ਜੀ ਆਹ ਟਮਾਟਰ ਵਿੱਚ ਵੀ ਲਾਲ ਹੋਏ ਵੀ, ਤਿੰਨ ਚਾਰ ਮੈਂ ਫੜਦੀ ਤੁਸੀਂ ਮਿਰਚਾਂ ਤੋੜ ਦਿਓ। ਅੱਛਾ ਭਾਅ ਜੀ ਮਿਰਚਾਂ ਤੋੜ, ਭਾਬੀ ਆ ਦੇਖਣਾ ਭਾਅ ਜੀ ਕਿੰਨਾ ਦੁੱਖ ਆ, ਜਵਾਨ ਫੌਤ ਕੀ ਹੋ ਗਈ ਆ, ਕੋਈ ਹੈ ਸਾਹ ਦਾ ਭਾਅ ਜੀ ਪਤਾ, ਬੰਦਾ ਸੋਚਦਾ ਕੁਛ ਆ ਹੁੰਦਾ ਕੁਛ ਆ। ਇਹ ਦੋ ਸਾਲ ਢਾਈ ਹੋਏ ਆ। ਹਾਂ ਅੱਛਾ ਉਹੀ ਨਾ ਜਿਹੜੇ ਉਦੋਂ ਅਸੀਂ ਈਦ ਤੇ ਮਿਲਣ ਆਈਆਂ, ਤੇ ਭਾਈ ਤੇ ਆਏ ਸੀ ਭਾਬੀ ਦਾ ਭਤੀਜਾ ਭੈਣ। ਅੱਛਾ ਅੱਛਾ ਕਿਉਂਕਿ ਬੜੇ ਹਾਲਾਤ ਉਹਨਾਂ ਦੇ ਖਰਾਬ ਸੀ, ਹੁਣ ਅੱਲਾ ਪਾਕ ਦੀ ਉਹਨਾਂ ਦੀਆਂ ਬੜੀਆਂ ਹੀ ਰਹਿਮਤਾਂ ਵਾ। ਅੱਛਾ ਪਾਕ ਅੱਲਾ ਗੁਰਦੇ ਵਾਸ਼ ਕਰਵਾਏ, ਭਾਅ ਜੀ ਦਾ ਮੈਸੇਜ ਆਇਆ ਵਾ ਗੁਰਦਿਆਂ ਦਾ ਮਸਲਾ ਸੀ, ਉਹ ਕੱਲ੍ਹ ਵਾਸ਼ ਕਰਵਾਏ ਤੇ ਅੱਜ ਫੌਤ ਹੋ ਗਿਆ ਵਾ। ਭਾਅ ਜੀ ਦਾ ਹੁਣ ਮੈਸੇਜ ਆਇਆ ਨਾ, ਉਹ ਵੀ ਮੈਂ ਸੁਣਦੀ ਸੀ, ਆਹ ਤਰ ਲੱਗੀ ਮਿੱਠੇ ਤੈਨੂੰ ਕੰਡ ਲੱਗ ਜਾਣੀ, ਤੂੰ ਮਿਰਚਾਂ ਨੂੰ ਨਾ ਤੂੰ ਤੂੰ ਮਿਰਚਾਂ ਨਾਲ ਹੱਥ ਨਾ ਲਾ। ਭਾਅ ਜੀ ਆਹ ਕਿਰਸ਼ਾ ਦੀ ਵੱਲ ਆ, ਕੋਈ ਫੁੱਲ ਲੱਗੇ ਹੋਏ ਮਾਸ਼ਾਅੱਲਾ ਬਦਲੀਆਂ ਮਾਸ਼ਾਅੱਲਾ। ਭਾਅ ਜੀ ਦੀਆਂ ਮਿਰਚਾਂ ਕਹਿੰਦੇ ਖਾਣੀ ਆ ਥੋੜੀ ਕਮਿੰਦਿਆਂ ਦੀ, ਬਾਕੀ ਸਾਰੀ ਤੂੰ ਇਹ ਧੋ ਕੇ ਇਹਨੂੰ ਖਾ ਲਾ, ਇੰਨੀ ਕੁ ਬਸ ਮਿੰਦਿਆਂ ਦੀ ਬਾਕੀ ਸਾਰੀ ਖਾ ਲਾ, ਜਾ ਖਾਣੀ ਪਸੰਦ ਜਾ ਧੋ ਕੇ ਲੈ ਕੇ ਟੁੱਟੀ ਦੇ ਹੋਰ ਜੀ। ਬਾਜੀ ਅਗਲੇ ਨੇ ਕੁਝ ਜੀਜੀਆਂ ਪੈਕਟ ਵਾਲੀਆਂ ਲੈਣੀਆਂ ਵਾ, ਪੈਕਟ ਵਾਲੀਆਂ ਲੈਣੀਆਂ ਅਗਲੇ ਨੇ। ਹਾਂਜੀ ਉਹਨੂੰ ਫੜਦਾ ਅਗਲਾ ਨਹੀਂ ਫੜਦਾ, ਅਗਲੇ ਨੇ ਲੈਣੀ ਹੈ ਪੈਕਟ ਵਾਲੀ ਚੀਜ਼ੀ ਬਿਸਕਿਟ। ਇਹ ਤਾਂ ਆਪ ਹੀ ਗੁਲਫੀ ਆ, ਚਲ ਆ ਮੈਂ ਤੈਨੂੰ ਧੋ ਕੇ ਦੇਵਾਂ। ਉੱਪਰ ਲੈ ਕੇ ਆਉਂਦੀ ਹੈ, ਚੱਲ ਤੋੜ ਧੋ ਕੇ ਦੇਵਾਂ ਇਹ ਖਾ ਲਾ। ਉਪ ਕਹਿੰਦੀ ਬਿਸਕਿਟ ਖਤਮ ਹੋਏ ਆ। ਇਹ ਜੀ ਬਾਜੀ ਦਾ ਪਛੇਤਾ ਤਾਂ ਨਹੀਂ ਉੱਗਿਆ ਹੋਇਆ, ਕਿੰਨਾ ਚੰਗਾ ਕੀਤਾ ਮੇਰੀ ਮਾਂ, ਬਹੁਤ ਸੋਹਣਾ। ਇਹ ਫੜ ਮੈਂ ਤੈਨੂੰ ਟਮਾਟਰ ਤੋੜ ਤੋੜ ਫੜਾਵਾਂ, ਇੱਕ ਮਿੰਟ ਖੜਾ ਹੋ, ਕਿਉਂਕਿ ਗਲ ਜਾਣੇ ਗਰਮੀ ਜਿੰਨੀ ਪੈਂਦੀ ਆ। ਇੱਕ ਮਿੰਟ ਬਾਅਦ ਜਾਂ ਅੰਦਰੋਂ ਟੋਕਰੀ ਫੜ ਕੇ ਲੈ ਕੇ ਆ, ਤੁਹਾਨੂੰ ਸੋਹਣੇ ਟਮਾਟਰ ਤੋੜ ਕੇ ਦੇਵਾਂ। ਅੰਦਰੋਂ ਟੋਕਰੀ ਮੇਰਾ ਮਿੱਠੂ ਲੈ ਕੇ ਆ, ਜਾਂ ਮੇਰਾ ਕਾਕਾ, ਹਾਂ ਟੋਕਰੀ ਲੈ ਕੇ ਆ। ਪਰਾਤ ਪਈ ਜਿੱਥੇ ਤੇਰਾ ਚਾਚੂ ਅਲੀ ਬੈਠਾ ਨਾ, ਉਹ ਪਰਾਤ ਚੱਕ ਲਿਆ।
ਕਿਉਂਕਿ ਇੰਨੇ ਸੋਹਣੇ ਟਮਾਟਰ ਆ, ਧੁੱਪ ਪੈ ਗਈ ਨਾ ਤੇ ਗਲ ਜਾਣੇ ਆ, ਤੇ ਫਿਰ ਬਾਜੀ ਮੈਂ ਕਹਿੰਦੀ ਹਾਂ ਨਾ ਹੀ ਲਾਵੇ। ਮਾਸ਼ਾਅੱਲਾ ਜੀ, ਮੈਂ ਤੇ ਅਲੀ ਹੁਣ ਵਾਪਸੀ ਜਾ ਰਹੀ ਹਾਂ। ਮੈਂ ਬਰਤਨ ਕੇਨ ਫੜੀ ਆ ਤੇ ਅਲੀ ਨੇ ਟਮਾਟਰਾਂ ਦਾ ਝੋਲਾ, ਭਾਜੀ ਕੋ ਇੱਕ ਛਾਪਰ ਟਮਾਟਰਾਂ ਦਾ, ਔਰ ਮਿਰਚਾਂ ਮੈਂ ਤਾਂ ਨਹੀਂ ਲੈ ਕੇ ਜਾ ਰਹੀ ਕਿਉਂਕਿ ਬਾਜੀ ਉਹ ਫਰਿੱਜ ਇੱਕ ਤਰ੍ਹਾਂ, ਤਾਂ ਬਾਜੀ ਕਹਿੰਦੀ ਫਿਰ ਤੂੰ ਮੇਰੀ ਫਰੀਜ਼ ਕਰ ਲਾ। ਭਾਜੀ ਵੱਡੇ ਹੋਣਾ ਦੇ ਆਪਣੇ ਬਥੇਰੇ ਆ, ਕਾਕਿਆਂ ਕੋ ਵੀ ਫਰਿੱਜ ਥੋੜ੍ਹੀ ਨਿੱਕੀ ਆ ਨਾ, ਅਤੇ ਉਹ ਵੀ ਆਪਣਾ ਲੈ ਜਾ ਕਰਨਗੇ ਕਿਉਂਕਿ ਹੁਣ ਤਾਂ ਦਿਨ 'ਚ ਕੋਈ ਟਮਾਟਰ ਲਿਥਦੇ ਆ। ਉਹ ਨਾ ਭਾਜੀ ਦਾ ਜਿਹੜਾ ਭਾਬੀ ਦਾ ਭਤੀਜਾ ਫੌਤ ਹੋਇਆ ਨਾ, ਉਹਦਾ ਨਮਾਜ਼ ਪੜ੍ਹ ਲਈ ਅਸਰ ਦੀ, ਹਜ਼ਾਨਾ ਅਸਰ ਦੀਆਂ ਹੋ ਗਈਆਂ, ਨਮਾਜ਼ ਪੜ੍ਹਦੀ ਹਾਂ। ਰੱਖ ਕੇ ਫਿਰ ਕਰਿਓ ਜੋ ਵੀ ਕਰਨਾ ਵਾ, ਨਾਲੇ ਜਿਹੜੀ ਕੋਈ ਭਿੰਡੀ ਹੈ ਫਿਰ ਤੁਸੀਂ ਬਾਹਰ ਖੇਤਾਂ 'ਚ ਖੇਤ 'ਚ ਕਹਿੰਦੀ ਤੇ ਸਾਫ਼ ਕਰ ਲਿਓ, ਅਤੇ ਮੈਂ ਜਿਹੜਾ ਨਾ ਜਿਹੜੀ ਭਿੰਡੀਆਂ ਤੋੜਨ ਵਾਲੀਆਂ ਹੋਈਆਂ ਉਹ ਭਿੰਡੀਆਂ ਤੋੜ ਲਉਂਗੀ। ਪਹਿਲਾਂ ਨਮਾਜ਼ ਪੜ੍ਹੀਏ। ਟਮਾਟਰ ਉੱਥੇ ਸਲੇਬ 'ਤੇ ਰੱਖਿਓ, ਪੱਕੇ ਪੱਕੇ ਧੋ ਲੈਣੇ ਅਤੇ ਦੂਸਰੇ ਬਾਹਰ ਰੱਖਣੇ ਆ। ਮੋਟਰਸਾਈਕਲ ਅਸੀਂ ਸਵੇਰ ਦਾ ਬਾਹਰ ਕੱਢ ਕੇ ਰੱਖਿਆ। ਮੈਂ ਟਮਾਟਰ ਨਿਕਾਲਾਂ, ਨਮਾਜ਼ ਪੜ੍ਹੀਏ, ਤੁਸੀਂ ਮੋਟਰਸਾਈਕਲ ਕਰਿਓ, ਨਾਲੇ ਮੈਂ ਪਾਣੀ ਦੀ ਕੇਨ ਭਰਨੀ ਰੱਖਾਂ। ਇੱਕ ਛੋਟੀ ਅੰਮਾ ਜੀ ਦੇ ਘਰ ਆ, ਬਰਤਨ ਅੰਮਾ ਜੀ ਦੇ ਘਰ ਸੀ, ਇਹ ਵੀ ਆ ਗਏ ਆ। ਚਲੋ ਜੀ, ਇਹ ਹੋ ਗਿਆ ਨਿਊ ਬਿਜਨਸ, ਨਿਊ ਬਿਜਨਸ ਟਮਾਟਰ। ਘਰ ਦੇ ਚਾਰ ਕੁ ਬੂਟੇ ਬਾਜੂ ਨੇ ਲਾਏ ਸੀ, ਮੈਂ ਕਿਹਾ ਕੱਢ ਲਵਾਂ ਨਾ ਝੋਲਾ ਵਿਹਲਾ ਕਰ ਲਵਾਂ। ਅਤੇ ਚਾਹ ਬਣਾ ਕੇ ਰੱਖੀ ਸੀ, ਆਪਣੀ ਪੀ ਗਈ ਸੀ, ਅਲੀ ਦੀ ਪਈ ਸੀ, ਅਤੇ ਇਹ ਹੁਣ ਮੈਂ ਟਮਾਟਰ ਧੋ ਕੇ ਰੱਖ ਦਿੱਤੇ, ਖੁਸ਼ਕ ਹੋ ਜਾਣਗੇ ਤਾਂ ਫਿਰ ਨਾਲੇ ਥੋੜ੍ਹੇ ਜਿਹੜੇ ਲਾਲ ਲਾਲ ਇਹ ਰੱਖ ਦੂੰਗੀ ਨਾ ਇਸ ਤਰ੍ਹਾਂ ਦੇ, ਅਤੇ ਇਸ ਤਰ੍ਹਾਂ ਦੇ ਇਹ ਪਾਏ ਰੱਖੇ ਤਾਂ ਹੋ ਜਾਣੇ। ਕੇਨ ਭਰ ਲਈ ਆ, ਹੁਣ ਅੱਲਾ ਪਾਕ ਖੈਰ ਕਰੇ, ਨਮਾਜ਼ ਪੜ੍ਹਦੇ ਹਾਂ। ਅੱਛਾ ਜੀ, ਮੈਂ ਹੁਣ ਨਮਾਜ਼ ਪੜ੍ਹ ਲਵਾਂ, ਵੀਡੀਓ ਦਾ ਮੈਂ ਐਂਡ ਕਰ ਰਹੀ ਹਾਂ। ਅੱਲਾ ਪਾਕ ਸਭ ਨੂੰ ਆਪਣੀ ਹਿਫਜ਼ੋ ਅਮਾਨ 'ਚ ਰੱਖੇ, ਆਪਣਾ ਰਹਿਮਤ ਅਤੇ ਸਾਏ ਥੱਲੇ ਰੱਖੇ। ਅੱਲਾ ਪਾਕ ਕੁੱਲ ਬਿਮਾਰਾਂ ਨੂੰ ਸ਼ਫਾ ਦੇਵੇ, ਹਰ ਪੇ ਔਲਾਦ ਨੂੰ ਅੱਲਾ ਪਾਕ ਔਲਾਦ ਦੇਵੇ। ਆਮੀਨ ਸੁਮਾ ਆਮੀਨ। ਅੱਲਾ ਪਾਕ ਸਭ ਦੇ ਬੱਚਿਆਂ ਦੇ ਉੱਤੇ, ਇਹਨਾਂ ਦੇ ਮਾਂ ਬਾਪ ਦਾ ਸਾਇਆ ਸਲਾਮਤ ਰੱਖੇ, ਔਰ ਮੇਰੇ ਸਾਡੇ ਉੱਤੇ ਵੀ ਅਲੀ ਦੇ ਵਾਲਦੈਨ ਦਾ, ਮੇਰੇ ਵਾਲਦੈਨ ਦਾ ਸਾਇਆ ਸਲਾਮਤ ਰੱਖੇ। ਆਮੀਨ ਸੁਮਾ ਆਮੀਨ। ਬਹੁਤ ਦਿਨ ਨਾਲ ਜਿਹੜਾ ਪਰੇਸ਼ਾਨ ਆ, ਨਮਾਜ਼ ਪੜ੍ਹਦੇ ਹਾਂ, ਅੱਲਾ ਪਾਕ ਦਾ ਸ਼ੁਕਰ ਅਦਾ ਕਰਦੇ ਹਾਂ। ਸਾਹ ਦਾ ਕੋਈ ਪਤਾ ਨਹੀਂ ਹੈ, ਕੋਈ ਪਤਾ ਨਹੀਂ ਹੈ ਸਾਹ ਦਾ, ਇੱਕ ਮਿੰਟ ਦਾ ਨਹੀਂ ਪਤਾ। ਆਈ ਲਵ ਯੂ।